ਇਹਨਾਂ ਨੂੰ ਕੀ ਪਤਾ, ਪਹਾੜਾਂ ਵਾਲੇ ਸਕੂਲਾਂ ਚ ਪੜ੍ਹੇ ਆ ਇਹ ਸਾਰੇ, ਕਾਨਵੈਂਟ ਸਕੂਲਾਂ ਚ ਸਾਰੇ, ਅੱਜ ਇਹਨਾਂ ਦੇ ਮੈਂ ਨਾਂ ਲਏ ਨੇ। ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ ਪੰਜਾਬੀ ਬੋਲ ਕੇ। ਮੈਂ ਇੱਥੋਂ ਤੱਕ ਕਹਿਤਾ ਚਲੋ 33% ਤਾਂ ਉਹੀ ਹੁੰਦਾ ਨਾ ਵੀ 33 ਨੰਬਰ ਲੈਣੇ ਨੇ, ਚਲੋ ਮੈਂ ਹੋਰ ਵੀ ਛੋਟ ਦੇ ਦਿੰਦਾ, 25 ਲੈ ਕੇ ਦਿਖਾ ਦੇਣਾ, ਪੰਜਾਬੀ ਦਾ ਪੇਪਰ ਦੇ ਕੇ ਦਿਖਾ ਦੇਣੇ ਸਾਰੇ ਜਣੇ, 25 ਨੰਬਰ ਲੈ ਦੇਣ ਲਿਖਤੀ ਚ, ਮੈਂ ਮੰਨ ਲੂੰਗਾ ਇਹਨਾਂ ਨੂੰ, ਹੈ ਨੀ? ਮੈਨੂੰ ਪਤਾ ਹੈ ਮਨਪ੍ਰੀਤ ਬਾਦਲ ਨਾਲ ਰਿਹਾ ਮੈਂ, ਪੰਜਾਬੀ ਦਾ ਅਖਬਾਰ ਮੈਂ ਪੜ੍ਹ ਕੇ ਸੁਣਾਉਂਦਾ ਹੁੰਦਾ ਸੀ, ਉਰਦੂ ਗੁਰਦਸ਼ੇ ਮਹਿਫਲੇ ਮਾਫੂਫ ਬਸਨ ਕੀ। ਮੈਂ ਕਿਹਾ ਜੀ ਸਮਝ ਹੀ ਨਹੀਂ ਆਉਂਦੀ ਕੀ ਬੋਲੀ ਜਾਂਦੇ ਹੋ। ਪੰਜਾਬੀ ਦੇ ਸ਼ਾਇਰਾਂ ਦੇ ਬਹੁਤ ਵਧੀਆ ਸ਼ੇਰ ਮੈਂ ਤੁਹਾਨੂੰ ਸਿਖਾਇਆ, ਪੰਜਾਬੀ ਬੋਲਿਆ ਕਰੋ ਜੀ। ਪਾਤਰ ਸਾਹਿਬ ਲਿਖਦੇ ਨੇ, ਕੀ ਹੋਇਆ ਜੇ ਪੱਤ ਚੜਾਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਇਹ ਕਿਉਂ ਨਹੀਂ ਬੋਲਦੇ? ਕਿਉਂਕਿ ਇਹ ਪੜ੍ਹੇ ਹੀ ਨਹੀਂ ਉਹਨਾਂ ਨੇ, ਇਹ ਪੜ੍ਹੇ ਨਹੀਂ ਜੀ। ਪਾਤਰ ਸਾਹਿਬ ਲਿਖਦੇ ਨੇ, ਮੈਂ ਰਾਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ, ਕਦੇ ਵੀ ਨਹੀਂ ਸੋਚਿਆ, ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆ ਬਣਦੇ। ਥੈਂਕ ਯੂ, ਲਵ ਯੂ 2, 3, 4, 5, 6, ਕੋਈ ਨੀ, ਜਜ਼ਬਾਤ ਨੀ। ਇਹਦੇ ਸਾਹਮਣੇ ਤਾਂ ਈਵੀਐਮ ਮਸ਼ੀਨ ਅੱਜ ਹੀ ਲਿਆ ਕੇ ਧਰ ਦੋ ਤਾਂ ਅੱਜ ਹੀ ਬਟਨ ਦੱਬ ਦੂਗਾ ਬਸ। ਇਹ ਜਜ਼ਬਾਤ ਨੇ ਲੋਕਾਂ ਦੇ, ਜਜ਼ਬਾਤ ਨੇ। ਬੜੇ ਦੁਖੀ ਕੀਤੇ ਯਾਰ ਇਹਨਾਂ ਨੇ, ਖੰਨਾ ਸਾਹਿਬ